ਅੱਜ ਸੁਖੜੇਲੀ ਪੋਸਟ ਪੰਜਾਬੀ ਤਾਂ ਇਲਾਕੇ ਦੇ ਵਿੱਚ ਉਸ ਵਕਤ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਜਿਸ ਵਕਤ ਇੱਕ ਵੱਡੀ ਫਰਮ ਦੇ ਮਾਲਕ ਦੇ ਬੁੰਡੇ ਨੂੰ ਪਿਸਟਲ ਦੀ ਨੋਕ ਤੇ ਅਗਵਾ ਕਰ ਲਿਆ ਗਿਆ ਹਾਲਾਂਕਿ ਚਾਰ ਨੌਜਵਾਨ ਗੱਡੀ ਦੇ ਵਿੱਚ ਆਏ ਅਤੇ ਉਸ ਨੂੰ ਅਗਵਾ ਕਰਕੇ ਲੈ ਕੇ ਹੀ ਗਏ ਸੀ ਕਿ 2 ਤੋਂ 3 ਕਿਲੋਮੀਟਰ ਹੀ ਉਹ ਜਾ ਸਕੇ ਕਿਉਂਕਿ ਗੱਡੀ ऑटोमैटिक सी ते बंद हो गई जिस तो बाद मौके ते पुलिस ने इसकी जानकारी दी गई तो मामला अमृतसर के पौश एरिया तो सामने आया है जिथे एक मशहूर पब्लिकेशन फर्म के मालक के मुंडे नू अगवा कर लिया गया। पहला ही इन्हों कई बार धमकियां भी आ चुकिया ने इन्हों वालों ये भी जानकारी पुलिस नाल सांची की गई कि कुछ दिन पहला फर्म के मालिक के छोटे भरा की रेकी भी हुई सी ते अज उन्होंने नौजवान मुंडे नू पिस्टल की नोक से अगवा कर लिया गया। चार नौजवान उसकी गड्डी दे विच दाखिल हुए दरअसल खाना खाने लई बाहर गए हुए सी तां इन्हां दा मुंडा गड्डी पार्क कर रहा सी इन्नी देर नू उसकी गड्डी दे विच चार मुंडे दाखिल हुंदे ने ते पिस्टलां दी नोक ते उसनू अगवा कर लैंदे ने गड्डी भी नाल लै जांदे ने। इह गड्डी ऑटोमैटिक सी तां 2 तों 3 किलोमीटर की ए किडनैपर जा सके उस तों बाद गड्डी बंद हो गई तां नौजवान मुंडे नू गड्डी समेत उत्थे छड्ड के फरार हो गए। तां अमृतसर दी पुलिस ने मामला दर्ज किया। दस दिए कि अमृतसर की मशहूर किताब अते धार्मिक रिसाले छापण वाली फर्म चतर सिंह जीवन सिंह दे मालक दे लड़के नू अगवा किया गया जिस तों बाद पूरे इलाके दे विच दहशत दा माहौल है। हालांकि पुलिस दे वल्लों पूरे मामले की जांच भी की जा रही है। यह मामला अमृतसर के पौश एरिया रणजीत एवन्यू तो सामने आया है। इस घटना ने सब नू हैरान करके रख दिता। दरअसल पंजाब पुलिस के वलों हुण इस पूरे मामले की जांच की जा रही है। चतर सिंह जीवन सिंह फर्म के मालिक के लड़के नू अगवा करन तो बाद ए अगवा कर हले 2-3 किलोमीटर ही पुजे सी कि गड्डी बंद हो गई जिस तो बाद ए मामला अमृतसर कमिश्नरेट पुलिस के अधीन लिया गया तो मौके पर पुलिस पहुँचती है। हालांकि इस फर्म के मालक प्रभजीत सिंह ने जानकारी दी है कि वह खाना खाने के लिए बाहर गए हुए सी इन्नी देर में सारे अंदर चले गए। उन्होंने नौजवान मुंडा गड्डी नू पार्क कर रहा सी तां चार नौजवान उसकी गड्डी दे विच दाखिल हुए ते पिस्टल की नोक के उत्ते उस नौजवान नू अगवा कर लिया गया। एक गड्डी ऑटोमैटिक सी जिसके चलद सिर्फ 2 तों 3 किलोमीटर दूर ही वह जा सके उन्हों का पिछा किया गया ते वह उन्होंने मुंडे नू छड्ड के गड्डी दे विचों फरार हो गए। पुलिस के वलों पूरे मामले की जांच की जा रही है ते आसपास के सीसीटीवी कैमरे भी खंगाले जा रहे हैं। उधर फर्म के मालिक के वलों पंजाब पुलिस के कोलो सुरक्षा की भी मांग की गई है। उन्हों का कहना है कि उन्होंने लंबे समय तो धमकियां मिल रही ने जिसके चलदे उन्होंने सिक्योरिटी भी मुहैया करवाई जाए। इस बाबत की कुछ कहना है फर्म के मालिक का ते पुलिस अधिकारियों का वह भी सुनते हैं। मेरा नाम प्रभजीत सिंह है जी। साड़ी फर्म है भाई चतर सिंह जीवन सिंह बाजार मई से। सर बेटा KFC के बाहर उसे खाना लैन आया तो दोवें बेटे से मेरे तो वो एकदम ही पिछों दो बंदे आए ने ते दो अगे आके बह गए तो बेटे नू गन ते मत्थे ते लाती उहदे ते एक ने उन्होंने मतलब उन्हें मोढ़ा मार के बाहर निकल गया तो दूजे नू मूँह बन के बंद करके दो पिछों उन्होंने फड़ लिया तो उन्होंने भजा के लिया गए गड्डी। गड्डी ऑटोमैटिक होने करके या जो भी है उन्होंने इन आउट बेकरी के बाहर जाके गड्डी लाती वो ट्रैकर लगा हुआ सी लेकिन वो ट्रैकर दे विच जड़ा हैगा गड्डी होने करके उन्होंने फिर इन आउट के बाहर लाने तो बाद उतों भज गए ने बेटे नू अपना बेटा उतों फिर वापस आ गया। पता नहीं जी कोई गर्म ख्याली ग्रुप भी साढ़े मगर लगे हुए ने कुछ होर भी रडार से सानू आप समझ नहीं आ रही जी। असी गवर्नमेंट नू 50-100 ईमेल CM साहब नू DGP साहब नू कमिश्नर साहब नू लेकिन साड़ी कोई सुनवाई नहीं हो रही जी। असी आप बड़े परेशान हाँ जी पंजाब रहीए कि छड़ दईए। 140 साल तो असं गुरबाणी की सेवा कर रहे हैं तो अभी साढ़े बच्चों सरेआम बंदूकों की नोक से चुकया जा रहा वै जी। हाँ जी असी पुलिस शिकायत दे रहे हैं जी। सानू पुलिस कोऑपरेट कर रही पूरी कोऑपरेट कैसी कोई गल नहीं पुलिस वालों लेकिन साड़ी मंग यही है जी कि दोषियों फड़िया जाए इमीडिएट तो सानू इंसाफ दवाया जाए तो साड़ी परिवार की सिक्योरिटी का इंतजाम किया जाए ता ही अभी इतने रह सकते हैं। कौन ने बंदे जिहड़े बार भरे अजे तक पुलिस ने पहली भी नहीं कोई कार्रवाइया में सानू दस्या जी कि कौन है बंदे लेकिन साढ़े गर्म ख्याली ग्रुप पहले ही चल रहे हैं साड़ी फर्म के मगर टारगेट हमेशा ही है साड़ी फर्म टारगेट होंगी है कोई तवज्जो नहीं दे रहे कोई कुछ नहीं कर रहे यही मंग करते हैं जी। जे पंजाब सरकार साड़ी कर सकती है सिक्योरिटी की सेफ्टी तो ठीक है नहीं तो असी पंजाब छड्डन नूं तैयार हैं जी। असीं कित्थों मिले जी तुहानूं
ਬੇਟਾ ਸਾਨੂੰ ਉੱਥੇ ਉੱਥੋਂ ਇਨ ਆਊਟ ਬੇਕਰੀ ਤੇ ਹੀ ਉਹਨੂੰ ਛੱਡ ਗਏ, ਉਹ ਵਾਪਸ ਗੱਡੀ ਚਲਾ ਕੇ ਉੱਥੇ ਮੌਕੇ ਤੇ ਹੀ ਕੇ ਐਫ ਸੀ ਦੇ ਬਾਹਰ ਆ ਗਿਆ ਰਣਜੀਤ ਅਮਨ। ਮਾਮਲਾ ਸਾਰਾ ਜੀ ਆਵਲਾ ਜੀ ਜਿਹੜਾ ਇੱਕ ਬੱਚੇ ਨੂੰ ਕਿਡਨੈਪ ਕਰਕੇ ਲੈ ਗਿਆ। ਇਹ ਫੈਮਲੀ ਆਈ ਸੀ, ਭਾਈ ਜਤਰ ਸਿੰਘ ਜੀਵਨ ਸਿੰਘ ਦੀ ਫੈਮਲੀ ਆ, ਇਹ ਜੋ ਛਪਾਈ ਦਾ ਕੰਮ ਕਰਦੇ ਆ ਪੂਰੀ ਫੈਮਲੀ, ਇੱਥੇ ਰਣਜੀਤ ਐਵਨਿਊ ਖਾਣਾ ਖਾਣ ਆਏ ਸੀ। ਦੋ ਬੱਚੇ ਸੀ ਕੇ ਐਫ ਸੀ ਦੇ ਸਾਹਮਣੇ, ਸਾਰੀ ਫੈਮਲੀ ਖਾਣਾ ਖਾਣ ਲਈ ਸਟਾਰਬਕ ਵਾਲੀ ਮਾਰਕੀਟ 'ਚ ਗਈ ਸੀ। ਇਹ ਬੱਚੇ ਕਹਿੰਦੇ ਕਿ ਅਸੀਂ ਖਾਣਾ ਖਾਣ ਨਹੀਂ ਜਾਣਾ, ਇਹ ਗੱਡੀ 'ਚ ਹੀ ਬੈਠੇ ਹੋਏ ਸੀ। ਉੱਥੇ ਚਾਰ ਜਿਹੜੇ ਵਿਅਕਤੀ ਆਏ ਆ ਜਿਨ੍ਹਾਂ ਨੇ ਇਹਨਾਂ ਦੀ ਗੱਡੀ ਸਨੈਚ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਡਮ ਉਹ ਮੂੰਹ ਬੰਨੇ ਸੀ ਜਾਂ ਸਰਦਾਰ ਸੀ ਜਾਂ ਮੋਨੇ ਸੀ? ਇਹਨਾਂ ਬੱਚਿਆਂ ਦੇ ਦੱਸਣ ਦੇ ਅਕੋਰਡਿੰਗ ਉਹਨਾਂ ਨੇ ਮੂੰਹ ਬੰਨੇ ਹੋਏ ਸੀ ਅਤੇ ਮੋਨੇ ਸੀ। ਪਰ ਤੁਹਾਨੂੰ ਕੀ ਲੱਗਦਾ ਕਿਡਨੈਪਿੰਗ ਦਾ ਮਾਮਲਾ ਜਾਂ ਫਿਰ ਕੋਈ ਖੋਹ ਦਾ ਮਾਮਲਾ? ਇਹ ਤਾਂ ਵੇਖੋ ਜੀ ਤਫਤੀਸ਼ 'ਚ ਆ, ਜੋ ਤਫਤੀਸ਼ ਅੱਗੇ ਦੀ ਅੱਗੇ ਸਾਹਮਣੇ ਆਏਗਾ ਉਸ ਹਿਸਾਬ ਦੇ ਨਾਲ ਜੋ ਵੀ ਆ ਬਾਅਦ 'ਚ ਪਤਾ ਲੱਗੇਗਾ। ਫਿਲਹਾਲ ਬੱਚਿਆਂ ਦੇ ਬਿਆਨ, ਇਹਨਾਂ ਦੇ ਫਾਦਰ ਦੇ ਬਿਆਨ 'ਤੇ ਜਿਹੜੇ ਐਫ ਆਈ ਆਰ ਦਰਜ ਹੋ ਰਹੀ ਹੈ। ਸੀ ਸੀ ਟੀ ਵੀ ਮੈਮ ਜਿਹੜੀ ਉੱਥੇ ਹੋਈ ਹੈ ਸੀ ਸੀ ਟੀ ਵੀ ਕਢਾਈ ਜਾਏਗੀ? ਸਭ ਕੁਛ ਹੋਏਗਾ ਜੀ। ਇਹ ਫਸਟ ਦਾ ਜਿਹੜਾ ਪੁਲਿਸ ਦਾ ਜਿਹੜਾ ਪ੍ਰਿਓਰਟੀ ਬੇਸ 'ਤੇ ਵਰਕ ਹੁੰਦਾ ਆ, ਸਾਰਾ ਤੁਰੰਤ ਐਕਸ਼ਨ ਜਿਹੜਾ ਆ ਕਰਕੇ ਜਿਹੜਾ ਜਲਦ ਤੋਂ ਜਲਦ ਦੋਸ਼ੀਆਂ ਦੀ ਭਾਲ ਕੀਤੀ ਜਾਏਗੀ। ਮੇਰਾ ਨਾਮ ਪ੍ਰਭਜੀਤ ਸਿੰਘ ਹੈ ਜੀ, ਸਾਡੀ ਫਰਮ ਹੈ ਭਾਈ ਚਤਰ ਸਿੰਘ ਜੀਵਨ ਸਿੰਘ ਬਾਜ਼ਾਰ ਮਾਈ ਸਿੰਘ। ਜਿਹੜਾ ਤੁਹਾਡੇ ਬੇਟੇ ਨੂੰ ਕਿਡਨੈਪ? ਸਰ ਬੇਟਾ ਕੇ ਐਫ ਸੀ ਦੇ ਬਾਹਰ ਉੱਥੇ ਖਾਣਾ ਲੈਣ ਆਇਆ ਅਤੇ ਦੋਵੇਂ ਬੇਟੇ ਸੀ ਮੇਰੇ, ਅਤੇ ਉਹ ਇੱਕਦਮ ਹੀ ਪਿੱਛੋਂ ਦੋ ਬੰਦੇ ਆਏ ਨੇ ਅਤੇ ਦੋ ਅੱਗੇ ਆ ਕੇ ਬਹਿ ਗਏ ਅਤੇ ਬੇਟੇ ਨੂੰ ਗੰਨ ਤੇ ਮੱਥੇ 'ਤੇ ਲਾਤੀ ਉਹਦੇ, ਅਤੇ ਇੱਕ ਨੇ ਉਹਨਾਂ ਨੇ ਮਤਲਬ ਉਹਨੇ ਮੋਢਾ ਮਾਰ ਕੇ ਬਾਹਰ ਨਿਕਲ ਗਿਆ ਅਤੇ ਦੂਜੇ ਨੂੰ ਮੂੰਹ ਬੰਨ ਕੇ ਬੰਦ ਕਰਕੇ ਦੋ ਪਿੱਛੋਂ ਉਹਨੂੰ ਫੜ ਲਿਆ ਅਤੇ ਉਹਨੂੰ ਭਜਾ ਕੇ ਅਤੇ ਲੈ ਗਏ ਗੱਡੀ। ਗੱਡੀ ਆਟੋਮੈਟਿਕ ਹੋਣ ਕਰਕੇ ਜਾਂ ਜੋ ਵੀ ਹੈ ਉਹਨਾਂ ਨੇ ਇਨ ਆਊਟ ਬੇਕਰੀ ਦੇ ਬਾਹਰ ਜਾ ਕੇ ਗੱਡੀ ਲਾਤੀ। ਉਹਦੇ ਵਿੱਚ ਟਰੈਕਰ ਲੱਗਾ ਹੋਇਆ ਸੀ, ਲੇਕਿਨ ਉਹ ਟਰੈਕਰ ਦੇ ਵਿੱਚ ਜਿਹੜਾ ਹੈਗਾ ਗੱਡੀ ਉਹ ਹੋਣ ਕਰਕੇ ਉਹਨਾਂ ਨੇ ਫਿਰ ਇਨ ਆਊਟ ਦੇ ਬਾਹਰ ਲਾਉਣ ਤੋਂ ਬਾਅਦ ਉੱਥੋਂ ਭੱਜ ਗਏ ਨੇ। ਬੇਟੇ ਨੂੰ ਆਪਣਾ ਬੇਟਾ ਉੱਥੋਂ ਫਿਰ ਵਾਪਸ ਆ ਗਿਆ। ਕੀ ਕਾਰਨ ਵੀ ਵਾਰ ਵਾਰ ਜਿਹੜਾ ਤੁਹਾਡੇ ਪਤਾ ਨਹੀਂ ਜੀ, ਕੋਈ ਗਰਮ ਖਿਆਲੀ ਗਰੁੱਪ ਵੀ ਸਾਡੇ ਮਗਰ ਲੱਗੇ ਹੋਏ ਨੇ, ਕੁਛ ਹੋਰ ਵੀ ਰਡਾਰ 'ਤੇ ਸਾਨੂੰ ਆਪ ਸਮਝ ਨਹੀਂ ਆ ਰਹੀ ਜੀ। ਅਸੀਂ ਗੌਰਮੈਂਟ ਨੂੰ 50-100 ਈਮੇਲ, CM ਸਾਹਿਬ ਨੂੰ, DGP ਸਾਹਿਬ ਨੂੰ, ਕਮਿਸ਼ਨਰ ਸਾਹਿਬ ਨੂੰ, ਲੇਕਿਨ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਅਸੀਂ ਆਪ ਬੜੇ ਪਰੇਸ਼ਾਨ ਹਾਂ ਜੀ, ਪੰਜਾਬ ਰਹੀਏ ਕਿ ਛੱਡ ਦੇਈਏ? 140 ਸਾਲ ਤੋਂ ਅਸੀਂ ਗੁਰਬਾਣੀ ਦੀ ਸੇਵਾ ਕਰ ਰਹੇ ਹਾਂ ਅਤੇ ਅੱਜ ਸਾਡੇ ਬੱਚਿਆਂ ਨੂੰ ਸਰੇਆਮ ਬੰਦੂਕਾਂ ਦੀ ਨੋਕ 'ਤੇ ਚੁੱਕਿਆ ਜਾ ਰਿਹਾ ਵਾ। ਅਸੀਂ ਪੁਲਿਸ ਨੂੰ ਸ਼ਿਕਾਇਤ ਦੇ ਰਹੇ ਹਾਂ ਜੀ, ਸਾਨੂੰ ਪੁਲਿਸ ਕੋਪਰੇਟ ਕਰ ਰਹੀ, ਪੂਰੀ ਕੋਪਰੇਟ ਕੈਸੀ ਕੋਈ ਗੱਲ ਨਹੀਂ ਪੁਲਿਸ ਵੱਲੋਂ, ਲੇਕਿਨ ਸਾਡੀ ਮੰਗ ਇਹੋ ਹੀ ਹੈ ਜੀ ਕਿ ਦੋਸ਼ੀਆਂ ਨੂੰ ਫੜਿਆ ਜਾਵੇ ਇਮੀਡੀਏਟ ਅਤੇ ਸਾਨੂੰ ਇਨਸਾਫ ਦਵਾਇਆ ਜਾਵੇ, ਸਾਡੀ ਪਰਿਵਾਰ ਦੀ ਸਿਕਿਉਰਟੀ ਦਾ ਇੰਤਜ਼ਾਮ ਕੀਤਾ ਜਾਵੇ, ਤਾਂ ਹੀ ਅਸੀਂ ਇੱਥੇ ਰਹਿ ਸਕਦੇ। ਕੌਣ ਨੇ ਬੰਦੇ ਜਿਹੜੇ ਵਾਰ ਭਰੇ? ਅਜੇ ਤੱਕ ਪੁਲਿਸ ਨੇ ਪਹਿਲੀ ਵੀ ਨਹੀਂ ਕੋਈ ਕਾਰਵਾਈਆਂ ਵਿੱਚ ਸਾਨੂੰ ਦੱਸਿਆ ਜੀ ਕਿ ਕੌਣ ਆ ਬੰਦੇ, ਲੇਕਿਨ ਸਾਡੇ ਗਰਮ ਖਿਆਲੀ ਗਰੁੱਪ ਪਹਿਲਾਂ ਹੀ ਚੱਲ ਰਹੇ ਨੇ ਸਾਡੀ ਫਰਮ ਦੇ ਮਗਰ। ਟਾਰਗੇਟ ਹਮੇਸ਼ਾ ਹੀ ਹੈ ਸਾਡੀ ਫਰਮ, ਟਾਰਗੇਟ ਹੁੰਦੀ ਆ, ਕੋਈ ਤਵੱਜੋ ਨਹੀਂ ਦੇ ਰਹੇ, ਕੋਈ ਕੁਛ ਨਹੀਂ ਕਰ ਰਹੇ। ਅਸੀਂ ਇਹੀ ਮੰਗ ਕਰਦੇ ਹਾਂ ਜੀ, ਜੇ ਪੰਜਾਬ ਸਰਕਾਰ ਸਾਡੀ ਕਰ ਸਕਦੀ ਆ ਸਿਕਿਉਰਟੀ ਦੀ ਸੇਫਟੀ ਤਾਂ ਠੀਕ ਆ, ਨਹੀਂ ਤਾਂ ਅਸੀਂ ਪੰਜਾਬ ਛੱਡਣ ਨੂੰ ਤਿਆਰ ਹਾਂ ਜੀ। ਅਸੀਂ ਕਿੱਥੋਂ ਮਿਲਿਆ ਜੀ ਤੁਹਾਨੂੰ? ਬੇਟਾ ਸਾਨੂੰ ਉੱਥੋਂ ਇਨ ਆਊਟ ਬੇਕਰੀ 'ਤੇ ਹੀ ਉਹਨੂੰ ਛੱਡ ਗਏ, ਉਹ ਵਾਪਸ ਗੱਡੀ ਚਲਾ ਕੇ ਉੱਥੇ ਮੌਕੇ 'ਤੇ ਹੀ ਕੇ ਐਫ ਸੀ ਦੇ ਬਾਹਰ ਆ ਗਿਆ ਰਣਜੀਤ ਅਮਨ। ਮਾਮਲਾ ਸਾਰਾ ਜੀ ਆਵਲਾ ਜੀ ਜਿਹੜਾ ਇੱਕ ਬੱਚੇ ਨੂੰ ਕਿਡਨੈਪ ਕਰਕੇ ਲੈ ਗਿਆ। ਇਹ ਫੈਮਲੀ ਆਈ ਸੀ, ਭਾਈ ਜਤਰ ਸਿੰਘ ਜੀਵਨ ਸਿੰਘ ਦੀ ਫੈਮਲੀ ਆ, ਇਹ ਜੋ ਛਪਾਈ ਦਾ ਕੰਮ ਕਰਦੇ ਆ ਪੂਰੀ ਫੈਮਲੀ, ਇੱਥੇ ਰਣਜੀਤ ਐਵਨਿਊ ਖਾਣਾ ਖਾਣ ਆਏ ਸੀ। ਦੋ ਬੱਚੇ ਸੀ ਕੇ ਐਫ ਸੀ ਦੇ ਸਾਹਮਣੇ, ਸਾਰੀ ਫੈਮਲੀ ਖਾਣਾ ਖਾਣ ਲਈ ਸਟਾਰਬਕ ਵਾਲੀ ਮਾਰਕੀਟ 'ਚ ਗਈ ਸੀ। ਇਹ ਬੱਚੇ ਕਹਿੰਦੇ ਕਿ ਅਸੀਂ ਖਾਣਾ ਖਾਣ ਨਹੀਂ ਜਾਣਾ, ਇਹ ਗੱਡੀ 'ਚ ਹੀ ਬੈਠੇ ਹੋਏ ਸੀ। ਉੱਥੇ ਚਾਰ ਜਿਹੜੇ ਵਿਅਕਤੀ ਆਏ ਆ ਜਿਨ੍ਹਾਂ ਨੇ ਇਹਨਾਂ ਦੀ ਗੱਡੀ ਸਨੈਚ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਡਮ ਉਹ ਮੂੰਹ ਬੰਨੇ ਸੀ ਜਾਂ ਸਰਦਾਰ ਸੀ ਜਾਂ ਮੋਨੇ ਸੀ? ਇਹਨਾਂ ਬੱਚਿਆਂ ਦੇ ਦੱਸਣ ਦੇ ਅਕੋਰਡਿੰਗ ਉਹਨਾਂ ਨੇ ਮੂੰਹ ਬੰਨੇ ਹੋਏ ਸੀ ਅਤੇ ਮੋਨੇ ਸੀ। ਪਰ ਤੁਹਾਨੂੰ ਕੀ ਲੱਗਦਾ ਕਿਡਨੈਪਿੰਗ ਦਾ ਮਾਮਲਾ ਜਾਂ ਫਿਰ ਕੋਈ ਖੋਹ ਦਾ ਮਾਮਲਾ? ਇਹ ਤਾਂ ਵੇਖੋ ਜੀ ਤਫਤੀਸ਼ 'ਚ ਆ, ਜੋ ਤਫਤੀਸ਼ ਅੱਗੇ ਦੀ ਅੱਗੇ ਸਾਹਮਣੇ ਆਏਗਾ ਉਸ ਹਿਸਾਬ ਦੇ ਨਾਲ ਜੋ ਵੀ ਆ ਬਾਅਦ 'ਚ ਪਤਾ ਲੱਗੇਗਾ। ਫਿਲਹਾਲ ਬੱਚਿਆਂ ਦੇ ਬਿਆਨ, ਇਹਨਾਂ ਦੇ ਫਾਦਰ ਦੇ ਬਿਆਨ 'ਤੇ ਜਿਹੜੇ ਐਫ ਆਈ ਆਰ ਦਰਜ ਹੋ ਰਹੀ ਹੈ। ਸੀ ਸੀ ਟੀ ਵੀ ਮੈਮ ਜਿਹੜੀ ਉੱਥੇ ਹੋਈ ਹੈ ਸੀ ਸੀ ਟੀ ਵੀ ਕਢਾਈ ਜਾਏਗੀ? ਸਭ ਕੁਛ ਹੋਏਗਾ ਜੀ। ਇਹ ਫਸਟ ਦਾ ਜਿਹੜਾ ਪੁਲਿਸ ਦਾ ਜਿਹੜਾ ਪ੍ਰਿਓਰਟੀ ਬੇਸ 'ਤੇ ਵਰਕ ਹੁੰਦਾ ਆ, ਸਾਰਾ ਤੁਰੰਤ ਐਕਸ਼ਨ ਜਿਹੜਾ ਆ ਕਰਕੇ ਜਿਹੜਾ ਜਲਦ ਤੋਂ ਜਲਦ ਦੋਸ਼ੀਆਂ ਦੀ ਭਾਲ ਕੀਤੀ ਜਾਏਗੀ।